अस्सलाम वालेकुम जनाब सारिआं नूं। हुण मैं वीडियो देख रहा सी ते कमेंट भी मैं पढ़ रहा सी। कुछ दोस्तां ने विच सवाल पुछे, एक बंदे ने मेरे को सवाल पुछया ऐ हुणे ही कमेंट विच हैगा कि जनाब तुसीं घोड़ियां ते घोड़े विखांदे जे, सारे कार्टून माल विखाई जांदे जे, कोई सानूं कोई चंगी शैविता विखाओ। तो जनाब उन्हां वास्ते इह जवाब है कि लोग मैनू ये भी कहंदे ने कि जनाब तुसीं तनकीद कोई अगर कोई करदा तां अपनी जुबान नाल करदा, मगर मैं एक चीज ये कहना कि जो तुसीं मेहनत अपनी दे विच कमी नहीं रखते और ए टू जेड अपना मन मार के दिल दे नाल मेहनत करदे जे, जो कमी नहीं हुंदी ते फिर अगला बंदा तनकीद करदा ना ते फिर बर्दाश्त दे काबिल नहीं हुंदी। तुहाडी मेहनत दे विच कमी तुहानूं तनकीद बर्दाश्त करवा सकती है, लेकिन अगर तुहाडी मेहनत विच कमी नहीं तो फिर किसी की तनकीद इंसान बर्दाश्त नहीं कर सकता। मेरी मेहनत दे विच कोई कोताही नहीं, कोई कमी नहीं, क्योंकि ये वीडियो जिहड़ियां मैं बनाईयां ने मैं रात नूं इत्थों रात नूं फैसलाबाद 1 बजे नहर दे उत्ते पट्टे दे उत्ते बैठ के रात गुजारी, और मेरे नाल मेरा भाई जी असीं दोवां ने मच्छर दे विच बह के उत्थे रात गुजारी और सवेरे सवेरे असी वीडियो बनाईया ने, और इना तिकर हो के इनी गर्मी दे विच कम करके कि किसी वक्त सानू उत्थे पानी भी पीन दी फुरसत नहीं मिलती, रोटी खान दी फुरसत नहीं मिलती, फिर बंदा तनकीद करे तो दिल नूं दुख हुंदा क्योंकि साडी मेहनत दे विच कोई नहीं। सारी रात गुजार के वेखो, सारी मंडी दे विच सारा दिन गुजार के वेखो तुसीं कौन पाणे, और जिवें इत्थों जाना है बगैर कन्वेंस तो और रुल के जाना है, उधर अपने दिमाग दे विच आइडिया लिया के वेखो। ये सिर्फ उन्दे वास्ते जिन्हें मैंने किया है, ये सवाल सिर्फ उन्दे कमेंट्स वास्ते कि मैं अपनी जगह ते सही हाँ तुसीं अपनी जगह ते सही। कहना बहुत सौखा है, करना बहुत औखा है। दूसरे बंदे ने एक ने कमेंट्स किया है, एक मिनट स्टॉप कर मैं दस लवां कि खान साहब अजहर खान साहब जिन्होंने उन्होंने कमेंट्स किया कि आप इतनी मेहनत करते हैं वास्ते मैनु थोड़ा पढ़ना नहीं आता, जोड़ तोड़ करते हैं करना ऐ वेखो ऐ हैगा जी अजहर खान ते इन्होंने ऐ कमेंट किया और थले मैं रिप्लाई भी किया कि मैं अदरवाइज वीडियो बना के तुहाडे वास्ते मैं अपलोड करना। ते ओ जिहड़ा पहले मैं गल कीती है ना ओ ऐ बंदा जे वर्ड असील के जनाब वीडियो जरूर लंबी बनाया करो 15-20 मिंट की, मैं उन्होंने कहा वेखनी तो तुसी 3 मिंट की लंबी बना के मैं वेखी। ते ऐ दूसरे बंदे ने फीड फ्री दे ना तो उहने कोई चीज बनाई हुई है, ਉਹਨੂੰ ਮੈਂ ਇਹ ਕਿਹਾ ਕਿ ਜਿਹੜਾ ਨਾ ਮੈਂ ਯਾਨੀ ਕਿ ਬੜੀ ਮੁਸ਼ਕਲ ਨਾਲ ਗਿਆ ਮੰਡੀ ਤੇ ਸਾਰਾ ਕੁਛ ਕੀਤਾ। ਤੇ ਖਾਨ ਸਾਹਿਬ ਅਜ਼ਹਰ ਖਾਨ ਸਾਹਿਬ ਜਨਾਬ ਮੈਂ ਤੁਹਾਡੇ ਵਾਸਤੇ ਸਿਰਫ ਤੁਹਾਡੇ ਵਾਸਤੇ ਦੂਸਰਿਆਂ ਵਾਸਤੇ ਨਹੀਂ ਹੈ, ਇਹ ਸਿਰਫ ਤੁਹਾਡੇ ਵਾਸਤੇ ਗੱਲ ਹੈ, ਦੂਸਰੇ ਇਹ ਵਾਸਤੇ ਜਵਾਬ ਨਹੀਂ ਕਿਉਂਕਿ ਦੂਸਰਿਆਂ ਨੂੰ ਤਾਂ ਮੈਂ ਕਹਿ ਚੁੱਕਿਆ। ਇਹ ਸ਼ਾਇਦ ਨਵੇਂ ਆਇਆ ਕਿ ਜਨਾਬ ਮੈਂ ਇੱਕ ਤਜਵੀਜ਼ ਜਿਹੜੀ ਨਾ ਉਹ ਦਿੱਤੀ ਸੀ ਕਿ ਮੰਡੀ ਦੇ ਵਿੱਚ ਬਿਹਤਰ ਤੋਂ ਬਿਹਤਰ ਕੰਮ ਕੀਤਾ ਜਾਵੇ, ਉਹਦੇ ਵਾਸਤੇ ਇੱਕ ਤਜਵੀਜ਼ ਦਿੱਤੀ ਸੀ ਕਿ ਮੈਂ ਗੱਡੀ ਲੈਣਾ ਚਾਹ ਰਿਹਾ ਸਾਂ, ਲੇਕਿਨ ਉਹ ਤਜਵੀਜ਼ ਮੇਰੀ ਸਾਰਿਆਂ ਨੇ ਵੀਡੀਓ ਲਾਈਕ ਤਾਂ ਕਰ ਦਿੱਤੀ ਲੇਕਿਨ ਉਹਦੇ ਉੱਤੇ ਅਮਲ ਦਰਾਮਦ ਕੋਈ ਨਹੀਂ ਹੋਇਆ। ਮੈਂ ਕੁਛ ਪੈਸੇ ਵੀ ਜਮ੍ਹਾਂ ਕੀਤੇ ਸੀ, ਮੈਂ ਸਾਰਾ ਕੁਛ ਦੱਸਿਆ ਵੀ ਸੀ ਕਿ ਡੇਢ ਕੁ ਲੱਖ ਰੁਪਏ ਦੀ ਗੱਡੀ ਮਿਲ ਰਹੀ, ਕਿਉਂਕਿ ਇਸੇ ਤਰ੍ਹਾਂ ਮੰਡੀਆਂ ਦੇ ਉੱਤੇ ਜਾਣਾ ਬੱਸ ਦੇ ਉੱਤੇ, ਔਰ ਕਈ ਦੋਸਤ ਮੈਨੂੰ ਕਹਿੰਦੇ ਨੇ ਤੁਸੀਂ ਗੁਜਰਾਤ ਮੰਡੀ ਵੀ ਜਾਇਆ ਕਰੋ, ਫਿਰ ਕੋਈ ਕਹੇ ਕਿ ਜੀ ਪਿਸ਼ਾਵਰ ਵੀ ਤੁਸੀਂ ਜਾਇਆ ਕਰੋ। ਜਨਾਬ ਉਹ ਗੱਲ ਠੀਕ ਹੈ, ਮਗਰ ਮੈਂ ਕਮੈਂਟ ਨਾ ਪੜਾਂ ਤੇ ਨਾ ਪੜਾਂ, ਤੇ ਜਦੋਂ ਮੈਂ ਪੜ ਲਵਾਂ ਤੇ ਫਿਰ ਮੇਰੇ ਤੇ ਉਹਦਾ ਜਵਾਬ ਦੇਣਾ ਫਰਜ਼ ਹੋ ਜਾਂਦਾ, ਮੈਨੂੰ ਫਿਰ ਉਹ ਇੱਕ ਤਲਖੀ ਲੱਗੀ ਰਹਿੰਦੀ ਕਿ ਮੈਂ ਇਹਦਾ ਜਵਾਬ ਕਿਉਂ ਨਹੀਂ ਦਿੱਤਾ, ਜਦੋਂ ਇੱਕ ਬੰਦੇ ਨੇ ਮੇਰੇ ਕੋਲੋਂ ਪੁੱਛਿਆ ਤੇ ਮੈਨੂੰ ਦੱਸਣਾ ਚਾਹੀਦਾ, ਤੇ ਮੈਂ ਦੱਸੀ ਤਾਂ ਜਾਂਦਾ ਇਸ ਵਾਸਤੇ। ਅਦਰ ਭਾਈ ਕਹਿੰਦੇ ਮੈਂ ਇੱਕ ਤਜਵੀਜ਼ ਪੇਸ਼ ਕੀਤੀ ਸੀ ਕਿ ਮੈਂ ਹਕੀਕਤ ਜਾਣਨਾ, ਮੈਂ ਇਸ ਉਮਰ ਦੇ ਵਿੱਚ ਆ ਝੂਠ ਨਹੀਂ ਮਾਰਦਾ, ਮੈਨੂੰ ਕੀ ਜ਼ਰੂਰਤ ਝੂਠ ਮਾਰਨ ਦੀ। ਮੈਂ ਤਜਵੀਜ਼ ਦੇ ਦਿੱਤੀ ਸੀ ਕਿ ਗੱਡੀ ਇੱਕ ਲੈਣੀ ਚਾਹੀਦੀ ਹੈ ਜਿਹਦੇ ਨਾਲ, ਕਿਉਂਕਿ ਦੇਖੋ ਮੈਂ ਸਿਰਫ ਹੌਰਸ ਦਾ ਚੈਨਲ ਚਲਾ ਰਿਹਾ,
ਹਾਰਸ ਦੀ ਵੀਡੀਓ ਪਾਕਿਸਤਾਨ ਦੇ ਵਿੱਚ ਇਕੱਠੀ ਕਰਨੀ ਬਹੁਤ ਮੁਸ਼ਕਲ ਹੈ। ਇੱਕ ਇੰਡੀਆ ਨਹੀਂ ਹੈਗਾ ਕਿ ਮੈਂ ਉੱਥੇ ਵੀ ਚਲਾ ਜਾਵਾਂ, ਉੱਥੇ ਵੀ ਮੇਲਾ ਲੱਗਿਆ, ਇੱਥੇ ਵੀ ਮੇਲਾ ਲੱਗਿਆ। ਇੱਥੇ ਜਾਨਵਰਾਂ ਦੀ ਵੀਡੀਓ, ਘੋੜੇ ਦੀ ਖਾਸ ਤੌਰ ਉੱਤੇ ਵੀਡੀਓ ਮੰਡੀਆਂ ਦੇ ਉੱਤੋਂ ਇਕੱਠੀ ਕਰਨਾ ਬਹੁਤ ਮੁਸ਼ਕਲ ਹੈ। ਜੇ ਐਡਾ ਸੌਖਾ ਹੁੰਦਾ ਤਾਂ ਘੋੜਿਆਂ ਦਾ ਹੋਰ ਵੀ ਲੋਕੀ ਚੈਨਲ ਬਣਾ। ਮਗਰ ਚੀਜ਼ ਹੈਗੀ ਹੈ ਕਿ ਮੈਂ ਜਿਸ ਲੈਵਲ ਦੇ ਹੈਗਾ, ਮੈਂ ਜਿੰਨਾ ਕੁ ਫਸਲੀ ਮੇਰੀ ਹੈਗੀ ਹੈ, ਮੈਂ ਆਪਣੀ ਫਸਲੀ ਤੋਂ ਬਾਅਦ ਮੇਰਾ ਵੀਰ ਕੰਮ ਕਰ ਰਿਹਾ। ਉਹ ਮੈਂ ਪ੍ਰਪੋਜ਼ਲ ਦਿੱਤਾ ਸੀ ਕਿ ਮਾੜੀ ਜਿਹੀ ਗੱਡੀ ਮੈਂ ਲੈ ਲੈਂਦਾ, ਤੇ ਗੱਡੀ ਮੈਂ ਇੰਨੇ ਜੋਗਾ ਨਹੀਂ ਹੈਗਾ, ਮੈਂ ਤੇ ਇੱਕ ਟੁੱਟਿਆ ਰਕਸ਼ਾ ਵਿਚਾਰਾ ਚਲਾਉਣ, ਤੇ ਉਹਦੇ ਨਾਲ ਸਾਰਾ ਖਰਚਾ ਪੂਰਾ ਕਰਕੇ ਦੋ ਬੰਦਿਆਂ ਨੂੰ ਐਤਕੀ ਮੈਂ ਅਮੀਨਪੁਰ ਬਗਲੇ ਲੈ ਕੇ ਗਿਆ, ਫਿਰ ਆਉਣ ਜਾਣ ਮੈਂ ਕੀਤਾ। ਮੈਂ ਤਾਂ ਸਿਰਫ ਅੱਲਾ ਸੋਹਣੇ ਕੋਲੋਂ ਜਿਹੜਾ ਮਦਦ ਮੰਗਦਾ ਪਿਆ, ਔਰ ਦੋਸਤਾਂ ਨੂੰ ਜਿਹੜੇ ਇਹ ਕਹਿੰਦੇ ਨੇ ਉਹਨਾਂ ਵਾਸਤੇ, ਕਿਉਂਕਿ ਮੈਂ ਕਦੇ ਵੀ ਤੁਹਾਨੂੰ ਆਪਣੇ ਦੂਰ ਨਹੀਂ ਸਮਝਿਆ, ਸਿਰਫ ਤੁਹਾਨੂੰ ਇਹ ਦੱਸ ਰਿਹਾ। ਮਗਰ ਉਹ ਸ਼ਾਇਦ ਮੇਰਾ ਲੋਕਾਂ ਨੂੰ ਉਹ ਜਿਹੜੀ ਤਜਵੀਜ਼ ਸੀ ਉਹ ਪਸੰਦ ਨਹੀਂ ਆਈ, ਇਸ ਵਾਸਤੇ ਮੈਂ ਫਿਰ ਚੁੱਪ ਕਰ ਗਿਆ। ਮੈਂ ਕਿਹਾ ਚਲੋ ਠੀਕ, ਜਿੰਨਾ ਕੁ ਹੋ ਸਕਦਾ, ਜਿੰਨੇ ਕੁ ਦਾਇਰੇ 'ਚ ਜਿੰਨਾ ਕੁ ਹੋ ਸਕਦਾ ਉਨਾ ਹੀ ਬਿਹਤਰ, ਅੱਲਾ ਬਿਹਤਰ ਕਰੇਗਾ। ਅਤੇ ਇਸ ਵਾਸਤੇ ਮੈਂ ਜਨਾਬ ਚੁੱਪ ਕਰ ਗਿਆ। ਅਤੇ ਜਨਾਬ ਇਹ ਦੋ ਤਿੰਨ ਕਮੈਂਟ ਹੈਗੇ ਸੀ ਜਿਹੜੇ ਤੁਹਾਨੂੰ ਦੱਸਣਾ ਜ਼ਰੂਰੀ ਸਮਝਣੇ, ਅਤੇ ਕੋਈ ਗੱਲ ਬੁਰੀ ਲੱਗੀ ਹੋਵੇ, ਦੂਸਰਿਆਂ ਗੱਲ ਬੁਰੀ ਲੱਗੀ ਹੋਵੇ ਤਾਂ ਮਾਦਰ ਚਾਹਣਾ, ਮੇਰੀ ਮਿਹਨਤ ਦੇ ਵਿੱਚ ਫਰਕ ਨਹੀਂ ਹੈਗਾ। ਮੈਂ ਮਿਹਨਤ ਆਪਣੀ ਇਮਾਨਦਾਰੀ ਨਾਲ ਕਰ ਰਿਹਾ, ਮੈਂ ਕੋਈ ਵਪਾਰੀਆਂ ਕੋਲੋਂ ਜਾਂ ਉਹ ਘੋੜਿਆਂ ਵਾਲੇ ਕੋਲੋਂ ਜਾਂ ਕਿਸੇ ਕੋਲੋਂ ਕੋਈ ਪੈਸੇ ਨਹੀਂ ਲੈਂਦਾ, ਨਾ ਮੈਨੂੰ ਦਿੰਦੇ ਨਾ ਕਿਤੇ ਤੋਂ ਪਤਾ ਕੀਤਾ। ਮੈਂ ਪਾਣੀ ਦੇ ਗਲਾਸ ਦਾ ਵੀ ਰਵਾਦਾਰ ਨਹੀਂ ਹੈਗਾ ਉਸ ਗਰਮੀ ਚ, ਉਹ ਕੂਲਰ ਵਾਲਾ ਜਿਹੜਾ ਭੱਜਿਆ ਫਿਰਦਾ ਨਾ ਉੱਥੇ, ਉਹਦੇ ਕੋਲੋਂ ਵੀ ਮੈਂ ਆਪਣੇ ਪੈਸੇ ਦੇ ਕੇ ਉਹ ਲੈਂਦਾ। ਜੇ ਗੁਰੂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਜਾਂ ਆਪਣੇ ਜਾਨ ਵੇਚਦੇ ਨੇ ਤੇ ਉਹ ਭਾਵੇਂ ਲੱਖਾਂ ਮੇਰੀ ਵੀਡੀਓ ਦੇ ਜ਼ਰੀਏ ਕਮਾ ਲੈਂਦੇ ਨੇ, ਮਗਰ ਮੈਂ ਉਹਨਾਂ ਦੇ ਪੈਸੇ ਦਾ ਰਵਾਦਾਰ ਨਹੀਂ। ਮੈਂ ਅੱਲਾ ਕੋਲੋਂ ਚਾਹ ਅੱਲਾ ਸੋਹਣਾ ਮੈਂ